ਖੰਬੇ ਤੇ ਚੜੇ ਬਿਜਲੀ ਦੇ ਮੁਲਾਜ਼ਮ ਦੀ ਦਰਦਨਾਕ ਮੌਤ ਹੋਈ ਹੈ। ਜ਼ੋਰਦਾਰ ਕਰੰਟ ਵੱਜਿਆ ਜਿਸ ਦੇ ਨਾਲ ਇਹ ਮੁਲਾਜ਼ਮ ਤਾਰਾਂ ਤੇ ਹੀ ਲਮਕ ਗਿਆ। ਮੌਕੇ ਤੇ ਹੀ ਇਸ ਦੀ ਜਾਨ ਚਲੀ ਗਈ। ਮੁਰੰਮਤ ਲਈ ਖੰਬੇ ਤੇ ਚੜਿਆ ਸੀ। ਦਰਦਨਾਕ ਹਾਦਸੇ ਦੇ ਲਈ ਆਖਿਰਕਾਰ ਕੌਣ ਜ਼ਿੰਮੇਵਾਰ ਹੈ? ਕਿਸ ਦੇ ਵੱਲੋਂ ਬਿਜਲੀ ਛੱਡੀ ਗਈ? ਰਾਜਪੁਰਾ ਦਾ ਇਹ ਸਤਵਿੰਦਰ ਸਿੰਘ ਰਹਿਣ ਵਾਲਾ ਸੀ ਜੋ ਠੇਕੇ ਤੇ ਕੰਮ ਕਰਦਾ ਸੀ। ਬਿਜਲੀ ਠੀਕ ਕਰਨ ਦੇ ਲਈ ਖੰਬੇ ਤੇ ਚੜਿਆ, ਅਚਾਨਕ ਕਰੰਟ ਵੱਜਿਆ ਜਿਸ ਦੇ ਨਾਲ ਇਸ ਦੀ ਮੌਤ ਹੋ ਗਈ। ਮੋਹਾਲੀ ਦੇ ਖਰੜ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਜਾਣਕਾਰੀ ਅਨੁਸਾਰ ਬਿਜਲੀ ਵਿਭਾਗ ਦੇ ਸਿਟੀ 2 ਅਧੀਨ ਪੈਂਦੇ ਖੇਤਰ ਦੇ ਵਿੱਚ ਰਣਜੀਤ ਨਗਰ ਫੀਲਡ ਦੀ ਸਪਲਾਈ ਸ਼ੁੱਕਰਵਾਰ ਸ਼ਾਮ ਬੰਦ ਹੋ ਗਈ ਸੀ। ਮੌਕੇ ਤੇ ਠੇਕੇ ਤੇ ਕੰਮ ਕਰਦੇ ਸਤਵਿੰਦਰ ਸਿੰਘ, ਇੰਦਰਜੀਤ ਸਿੰਘ ਅਤੇ ਕੁਲਵਿੰਦਰ ਸਿੰਘ ਪਹੁੰਚੇ। ਜਦੋਂ ਸਤਵਿੰਦਰ ਸਿੰਘ ਖੰਬੇ ਤੇ ਚੜਿਆ ਤਾਂ ਉਸਨੂੰ ਜ਼ੋਰਦਾਰ ਝਟਕਾ ਵੱਜਿਆ ਜਿਸ ਕਾਰਨ ਉਹ 11 KV ਲਾਈਨ ਦੇ ਵਿੱਚ ਫਸ ਗਿਆ। ਦੋਵੇਂ ਸਾਥੀਆਂ ਨੇ ਉਸਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹ ਵੀ ਕਰੰਟ ਦੀ ਲਪੇਟ ਵਿੱਚ ਆ ਗਏ। ਇਸ ਤੋਂ ਬਾਅਦ ਮਿੱਟੀ ਨਾਲ ਭਰੇ ਟਿੱਪਰ ਨੂੰ ਖੰਬੇ ਦੇ ਕੋਲ ਖੜਾ ਕੀਤਾ ਗਿਆ। ਤਾਰਾਂ ਦੇ ਵਿੱਚ ਫਸੇ ਸਤਵਿੰਦਰ ਸਿੰਘ ਨੂੰ ਉਸਦੇ ਸਾਥੀਆਂ ਨੇ ਥੱਲੇ ਉਤਾਰਿਆ। ਸਾਰਿਆਂ ਨੂੰ ਸਿਵਲ ਹਸਪੀਟਲ ਦੇ ਵਿੱਚ ਲਿਜਾਇਆ ਗਿਆ ਪਰ ਡਾਕਟਰਾਂ ਨੇ ਉਸਨੂੰ ਮ੍ਰਿਤ ਘੋਸ਼ਿਤ ਕਰ ਦਿੱਤਾ। ਹਾਲਾਂਕਿ ਉਸਦੇ ਦੋ ਸਾਥੀ ਉਹ ਬਚ ਗਏ ਪਰ ਕੁਲਵਿੰਦਰ ਸਿੰਘ ਜੋ ਬਿਜਲੀ ਠੀਕ ਕਰਨ ਦੇ ਲਈ ਖੰਬੇ ਤੇ ਚੜਿਆ ਸੀ ਉਸਦੀ ਦਰਦਨਾਕ ਮੌਤ ਹੋਈ ਹੈ। ਮੋਹਾਲੀ ਦੇ ਖਰੜ ਦੀਆਂ ਇਹ ਤਸਵੀਰਾਂ ਨੇ ਤਾਂ ਜਥੇਬੰਦੀ ਦੇ ਵੱਲੋਂ ਐਲਾਨ ਕੀਤਾ ਗਿਆ ਕਿ ਜਦੋਂ ਤੱਕ ਸਤਵਿੰਦਰ ਸਿੰਘ ਦੇ ਪਰਿਵਾਰ ਨੂੰ ਮੁਆਵਜ਼ਾ ਅਤੇ ਇੱਕ ਸਰਕਾਰੀ ਨੌਕਰੀ ਨਹੀਂ ਦਿੱਤੀ ਜਾਂਦੀ ਉਹ ਉਸਦਾ ਸੰਸਕਾਰ ਨਹੀਂ ਕਰਨਗੇ। ਤਾਂ ਦੂਜੇ ਪਾਸੇ ਵਿਭਾਗ ਦੇ ਵੱਲੋਂ ਜਾਂਚ ਦਾ ਭਰੋਸਾ ਵੀ ਦਿੱਤਾ ਗਿਆ। ਖੰਬੇ ਤੇ ਚੜੇ ਬਿਜਲੀ ਦੇ ਮੁਲਾਜ਼ਮ ਦੀ ਦਰਦਨਾਕ ਮੌਤ ਹੋਈ ਹੈ। ਜ਼ੋਰਦਾਰ ਕਰੰਟ ਵੱਜਿਆ ਜਿਸ ਦੇ ਨਾਲ ਇਹ ਮੁਲਾਜ਼ਮ ਤਾਰਾਂ ਤੇ ਹੀ ਲਮਕ ਗਿਆ। ਮੌਕੇ ਤੇ ਹੀ ਇਸ ਦੀ ਜਾਨ ਚਲੀ ਗਈ। ਮੁਰੰਮਤ ਲਈ ਖੰਬੇ ਤੇ ਚੜਿਆ ਸੀ। ਦਰਦਨਾਕ ਹਾਦਸੇ ਦੇ ਲਈ ਆਖਿਰਕਾਰ ਕੌਣ ਜ਼ਿੰਮੇਵਾਰ ਹੈ? ਕਿਸ ਦੇ ਵੱਲੋਂ ਬਿਜਲੀ ਛੱਡੀ ਗਈ? ਰਾਜਪੁਰਾ ਦਾ ਇਹ ਸਤਵਿੰਦਰ ਸਿੰਘ ਰਹਿਣ ਵਾਲਾ ਸੀ ਜੋ ਠੇਕੇ ਤੇ ਕੰਮ ਕਰਦਾ ਸੀ। ਬਿਜਲੀ ਠੀਕ ਕਰਨ ਦੇ ਲਈ ਖੰਬੇ ਤੇ ਚੜਿਆ, ਅਚਾਨਕ ਕਰੰਟ ਵੱਜਿਆ ਜਿਸ ਦੇ ਨਾਲ ਇਸ ਦੀ ਮੌਤ ਹੋ ਗਈ। ਮੋਹਾਲੀ ਦੇ ਖਰੜ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਜਾਣਕਾਰੀ ਅਨੁਸਾਰ ਬਿਜਲੀ ਵਿਭਾਗ ਦੇ ਸਿਟੀ 2 ਅਧੀਨ ਪੈਂਦੇ ਖੇਤਰ ਦੇ ਵਿੱਚ ਰਣਜੀਤ ਨਗਰ ਫੀਲਡ ਦੀ ਸਪਲਾਈ ਸ਼ੁੱਕਰਵਾਰ ਸ਼ਾਮ ਬੰਦ ਹੋ ਗਈ ਸੀ। ਮੌਕੇ ਤੇ ਠੇਕੇ ਤੇ ਕੰਮ ਕਰਦੇ ਸਤਵਿੰਦਰ ਸਿੰਘ, ਇੰਦਰਜੀਤ ਸਿੰਘ ਅਤੇ ਕੁਲਵਿੰਦਰ ਸਿੰਘ ਪਹੁੰਚੇ। ਜਦੋਂ ਸਤਵਿੰਦਰ ਸਿੰਘ ਖੰਬੇ ਤੇ ਚੜਿਆ ਤਾਂ ਉਸਨੂੰ ਜ਼ੋਰਦਾਰ ਝਟਕਾ ਵੱਜਿਆ ਜਿਸ ਕਾਰਨ ਉਹ 11 KV ਲਾਈਨ ਦੇ ਵਿੱਚ ਫਸ ਗਿਆ। ਦੋਵੇਂ ਸਾਥੀਆਂ ਨੇ ਉਸਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹ ਵੀ ਕਰੰਟ ਦੀ ਲਪੇਟ ਵਿੱਚ ਆ ਗਏ। ਇਸ ਤੋਂ ਬਾਅਦ ਮਿੱਟੀ ਨਾਲ ਭਰੇ ਟਿੱਪਰ ਨੂੰ ਖੰਬੇ ਦੇ ਕੋਲ ਖੜਾ ਕੀਤਾ ਗਿਆ। ਤਾਰਾਂ ਦੇ ਵਿੱਚ ਫਸੇ ਸਤਵਿੰਦਰ ਸਿੰਘ ਨੂੰ ਉਸਦੇ ਸਾਥੀਆਂ ਨੇ ਥੱਲੇ ਉਤਾਰਿਆ। ਸਾਰਿਆਂ ਨੂੰ ਸਿਵਲ ਹਸਪੀਟਲ ਦੇ ਵਿੱਚ ਲਿਜਾਇਆ ਗਿਆ ਪਰ ਡਾਕਟਰਾਂ ਨੇ ਉਸਨੂੰ ਮ੍ਰਿਤ ਘੋਸ਼ਿਤ ਕਰ ਦਿੱਤਾ। ਹਾਲਾਂਕਿ ਉਸਦੇ ਦੋ ਸਾਥੀ ਉਹ ਬਚ ਗਏ ਪਰ ਕੁਲਵਿੰਦਰ ਸਿੰਘ ਜੋ ਬਿਜਲੀ ਠੀਕ ਕਰਨ ਦੇ ਲਈ ਖੰਬੇ ਤੇ ਚੜਿਆ ਸੀ ਉਸਦੀ ਦਰਦਨਾਕ ਮੌਤ ਹੋਈ ਹੈ।
ਮੋਹਾਲੀ ਦੇ ਖਰੜ ਦੀਆਂ ਇਹ ਤਸਵੀਰਾਂ ਨੇ ਤਾਂ ਜਥੇਬੰਦੀ ਦੇ ਵੱਲੋਂ ਐਲਾਨ ਕੀਤਾ ਗਿਆ ਕਿ ਜਦੋਂ ਤੱਕ ਸਤਵਿੰਦਰ ਸਿੰਘ ਦੇ ਪਰਿਵਾਰ ਨੂੰ ਮੁਆਵਜ਼ਾ ਅਤੇ ਇੱਕ ਸਰਕਾਰੀ ਨੌਕਰੀ ਨਹੀਂ ਦਿੱਤੀ ਜਾਂਦੀ ਉਹ ਉਸਦਾ ਸੰਸਕਾਰ ਨਹੀਂ ਕਰਨਗੇ। ਤਾਂ ਦੂਜੇ ਪਾਸੇ ਵਿਭਾਗ ਦੇ ਵੱਲੋਂ ਜਾਂਚ ਦਾ ਭਰੋਸਾ ਵੀ ਦਿੱਤਾ ਗਿਆ।